रोजाना लोकनाथ टीवी का स्पैशल प्रोग्राम खबर सवेर देख रहे हो तुसी ते मैं हाँ सुखविंदर सिंह सिद्धू। प्रोग्राम दे विच लैके हाजर हाँ पंजाब की सियासत ते भारत की सियासत दे नाल जुड़ियां कुछ वड्डियां खबरां। सब तो पहला गलबात करांगे कि राहुल गांधी दे वल्लों नवा प्लैन बनाया गया है मोदी सरकार नूं घेरन दे लई। वक्ख वक्ख विरोधी पार्टियां 15 दे करीब विरोधी पार्टियां दे नाल मिल के सांझे तौर ते एक्शन चलाउण दी मोदी सरकार दे खिलाफ जिहड़े उहनां दे वल्लों प्लैन बनाया गया है कि कुछ ये किहड़े किहड़े मुद्दियां ते सरकार नूं घेरनगे ते किहड़ियां दो वड्डियां पार्टियां दे वल्लों साथ नहीं दिता गया उस मीटिंग दे विच मौजूद नहीं हुई उस ते भी गलबात करांगे। उस तो बाद गलबात करांगे कि कैप्टन अमरिंदर सिंह भी विधायकों अते मंत्रियों दे नाल लगातार मुलाकातां कर रहे ने फीडबैक लै रहे ने कि कुछ इन्हां मीटिंगां दे विच गलबात हुंदी है कैप्टन अमरिंदर सिंह दी अपने सियासी भविख नूं लैके कैप्टन अमरिंदर सिंह की सोच रहे ने इस ते भी गलबात करांगे। तां उधरों नवजोत सिंह सिद्धू दा वी वड्डा बयान आया कि दलितां दे मुद्दे जल्द हल करवाए जाणगे तां हो सकदा है कि आने वाले दिनां च जल्द ही इन्हां मुद्दियां दे उपर मुख्यमंत्री नूं नवजोत सिंह सिद्धू मिल सकदे ने। इन्हां तिन्नां खबरां ते विचार चर्चा करांगे। विचार चर्चा के लिए राजनीतिक माहर के तौर पर डॉक्टर भीमेंद्र सिंह साडे नाल जुड़े हुए हैं। सब तो पहले उन्होंने स्वागत करते हैं। डॉक्टर साहब स्वागत है प्रोग्राम दे विच। बहुत बहुत शुक्रिया, मेहरबानी, धन्यवाद सुखविंदर जी। डॉक्टर साहब सब तो पहला आप राहुल गांधी वाले मामले से गलबात करिए। वक्-वक् पार्टियां दे नाल गलबात की गई है, एक रणनीति बनाई गई है, किहड़े किहड़े मुद्दियां ते सरकार नूं घेरन की कोशिश है? सुखविंदर जी, जदों तो मोदी सरकार दूसरी बार सत्ता च आई है उदों तो लैके मैं लगता है कि एक बहुत वड्डा एक जस्चर है और एक चंगा जस्चर मैं कह सकदा भारतीय राजनीति दे विच के वक्-वक् विरोधी पार्टियां इकट्ठियां होईयां ने बीजेपी के खिलाफ, जिहड़ी कि बड़े लंबे समय तो इंतजार की जा रही सीगी कि विरोधी धिर जिहड़ी हैगी उहनूं सॉलिड होना चाहिए, उहनूं ताकतवर होना चाहिए, तां ही लोकतंत्र जिहड़ा हैगा बच सकदा है। सो इस करके पहली बारी होया कि 15 पार्टियां एक जगह ते इकट्ठियां होईयां और ये वड्डी गल हुई है कि कांग्रेस की रहनुमाई दे विच, राहुल जी की रहनुमाई दे विच इकट्ठियां होके इन्होंने कल प्रदर्शन भी किया है और जो अपन पता है कि ज्यों ज्यों पार्लीमेंट सैशन जिहड़ा हैगा मानसून सैशन यह अगे वध रहा है त्यों त्यों बीजेपी दीआं जिहड़ियां समस्यावां ने दिक्कतां ने होर वध रहीआं ने। बेशक आपां नूं इह वी पता दस देना चाहीदा है अपने दर्शकां नूं कि इस रौले गौले दे विच दो कानून भी पास कर दिते गए ने, अहम कानून ने और उहदे उहनां कानूनां बारे आपां किसे वेले फिर चर्चा करांगे, पर बहुत अहम कानून इस रौले गौले दे विच वी जिहड़े ने पास किए गए ने बीजेपी दे राहीं। पर जिहड़ी जिहड़ा जस्चर होया है ਉਹ ਵੱਡੀ ਗੱਲ ਹੈ ਕਿ ਇਸ ਵੇਲੇ ਵੱਡੇ ਮੁੱਦੇ ਜਿਹੜੇ 3-4 ਵੱਡੇ ਮੁੱਦੇ ਨੇ ਉਹਨਾਂ ਨੂੰ ਲੈ ਕੇ ਜਿਹੜੀ ਹੈਗੀ ਹੈ ਗੱਲਬਾਤ ਹੋਈ ਹੈ। ਪਹਿਲੀ ਗੱਲ ਹੈ ਕਿ ਜਿਹੜੀ ਹੈਗੀ ਹੈ ਮਹਿੰਗਾਈ ਦੀ ਗੱਲ, ਕਿਉਂਕਿ ਕੱਲ੍ਹ ਸਾਈਕਲ ਦੇ ਉੱਤੇ ਵੀ ਰਾਹੁਲ ਗਾਂਧੀ ਅਤੇ ਉਹਨਾਂ ਦੇ ਸਾਥੀ ਗਏ ਨੇ, ਉਹਦਾ ਮਤਲਬ ਇਹੀ ਸੀਗਾ ਕਿ ਇਸ ਵੇਲੇ ਪੈਟਰੋਲ ਔਰ ਡੀਜ਼ਲ ਜਾਂ ਬਾਕੀ ਜਿਹੜੀ ਮਹਿੰਗਾਈ ਜਿਹੜੀ ਹੈਗੀ ਹੈ ਇਸ ਵੇਲੇ ਸਿਖਰਾਂ ਨੂੰ ਛੂਹ ਰਹੀ ਹੈ, ਸੋ ਉਸ ਨੂੰ ਲੈ ਕੇ ਵਿਰੋਧ ਹੋਇਆ। ਦੂਜਾ ਹੈ ਕਿ ਜਿਹੜੀਆਂ ਜਸੂਸੀ ਕਾਂਡ ਵਾਪਰਿਆ ਪਿਛਲੇ ਦਿਨਾਂ ਦੇ ਵਿੱਚ, ਚਾਹੇ ਪੱਤਰਕਾਰ ਭਰਾ ਹੋਣ ਚਾਹੇ ਲੀਡਰ ਸਾਹਿਬਾਨ ਹੋਣ, ਉਹਨਾਂ ਦੇ ਜਾਸੂਸੀ ਪਿਛਲੇ ਲੰਬੇ ਸਮੇਂ ਤੋਂ ਹੁੰਦੀ ਰਹੀ ਹੈ, ਉਹਦੇ ਖਿਲਾਫ਼ ਵੀ ਜਿਹੜੀ ਹੈਗੀ ਆਵਾਜ਼ ਬੁਲੰਦ ਕੀਤੀ ਗਈ ਹੈ। ਇਸੇ ਤਰ੍ਹਾਂ ਜਿਹੜੇ 3 ਖੇਤੀ ਕਾਨੂੰਨ ਨੇ, ਕਾਲੇ ਕਾਨੂੰਨ ਜਿਹੜੇ ਮੰਨੇ ਜਾ ਰਹੇ ਨੇ, ਉਹਨਾਂ ਦਾ ਵਿਰੋਧ ਵੀ ਜਿਹੜਾ ਹੈਗਾ ਇਹਨਾਂ ਵੱਖ-ਵੱਖ ਧਿਰਾਂ ਵੱਲੋਂ ਹੋਇਆ। ਸੋ ਕਹਿਣ ਦਾ ਮਤਲਬ ਹੈ ਕਿ ਕਾਫ਼ੀ ਜਿਹੜੀ ਹੈਗੀ ਹੈ ਕੱਲ੍ਹ ਜਿੱਦਾਂ ਜਿਹੜਾ ਸੈਸ਼ਨ ਰਿਹਾ, ਕੱਲ੍ਹ ਦਾ ਦਿਨ ਰਿਹਾ, ਉਹਦੇ ਵਿੱਚ ਕਾਫ਼ੀ ਹੰਗਾਮਾ ਚੱਲਦਾ ਰਿਹਾ ਔਰ ਬੀਜੇਪੀ ਨੂੰ ਕਿਸੇ ਕਿਸਮ ਦਾ ਕੰਮ ਕਰ ਨਹੀਂ ਦਿੱਤਾ ਜਾ ਰਿਹਾ। ਇਹੀ ਸਾਡੇ ਕਿਸਾਨ ਵੀ ਇਹੀ ਗੱਲ ਚਾਹੁੰਦੇ ਸੀਗੇ, ਉਹਨਾਂ ਨੇ ਵਿਪ ਜਾਰੀ ਕੀਤੀ ਵੱਖ-ਵੱਖ ਵਿਰੋਧੀ ਧਿਰਾਂ ਦੇ ਲੀਡਰ ਸਾਹਿਬਾਨ ਨੂੰ ਕਿ ਤੁਸੀਂ ਉੱਥੇ ਰੌਲਾ ਪਾਓ, ਇਹਨਾਂ ਤੋਂ ਸਵਾਲ ਪੁੱਛੋ। ਮੇਰਾ ਖਿਆਲ ਆ ਕਿ ਉਸ ਕਿਸਾਨ ਵਿਪ ਦਾ ਵੀ ਇੱਕ ਆਪਾਂ ਕਹਿ ਸਕਦੇ ਹਾਂ ਕਿ ਇਹ ਉਹਦਾ ਅਸਰ ਦਿਖਾਈ ਦੇ ਰਿਹਾ ਹੈ। ਸੋ ਕਹਿਣ ਤੋਂ ਭਾਵ ਇਹ ਹੈ ਕਿ ਇੱਕ ਚੰਗਾ ਜਸਚਰ ਆਪਾਂ ਕਹਿ ਸਕਦੇ ਹਾਂ ਕਿ ਵੱਖ-ਵੱਖ ਵਿਰੋਧੀ ਧਿਰਾਂ ਦਾ। ਹੁਣ ਜੇ ਇਹ ਚੀਜ਼ ਅੱਗੇ ਚੱਲਦੀ ਹੈ ਤਾਂ ਲਾਜ਼ਮੀ ਤੌਰ ਤੇ 24 ਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਹੋਣੀਆਂ ਨੇ, ਇਹਦਾ ਅਸਰ ਜਿਹੜਾ ਹੈਗਾ ਅੱਗੇ ਪੈ ਸਕਦਾ ਹੈ। ਜੇਕਰ ਬਾਕੀ ਧਿਰਾਂ ਨੂੰ ਵੀ ਇਕੱਠਾ ਕੀਤਾ ਜਾਵੇ ਹੌਲੀ ਹੌਲੀ, ਜਿਵੇਂ ਤੁਸੀਂ ਕਹਿ ਰਹੇ ਸੀਗੇ, ਜੇ ਬਸਪਾ ਨੂੰ ਵੀ ਨਾਲ ਲਿਆਂਦਾ ਜਾਵੇ, ਆਮ ਆਦਮੀ ਪਾਰਟੀ ਨੂੰ ਵੀ ਨਾਲ ਲਿਆਂਦਾ ਜਾਵੇ। ਇਹ ਗੱਲ ਕਹਿਣਾ ਸੀਗਾ ਕਿ ਬਸਪਾ ਤੇ ਆਮ ਆਦਮੀ ਪਾਰਟੀ ਨੇ ਇਹਨਾਂ ਇਸ ਮੁੱਦਿਆਂ ਦੇ ਉੱਪਰ ਉਹਨਾਂ ਨਾਲ ਖੜੇ ਦਿਖਾਈ ਨਹੀਂ ਦਿੱਤੇ, ਉਹ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਨਹੀਂ ਹੋਈ। ਹਾਲਾਂਕਿ ਸਾਰੀਆਂ ਮੀਟਿੰਗਾਂ ਨੂੰ ਸਾਰੀਆਂ ਜਿਹੜੀਆਂ ਪਾਰਟੀਆਂ ਸੀ ਉਹਨਾਂ ਨੂੰ ਸੱਦਾ ਦਿੱਤਾ ਗਿਆ ਸੀ ਇਸ ਮੀਟਿੰਗ ਦੇ ਲਈ ਕਿ ਆਓ ਭਾਈ ਆਪਾਂ ਸਾਰਿਆਂ ਨੇ ਰਲ ਕੇ ਜਿਹੜੀ ਮੋਦੀ ਸਰਕਾਰ ਆਪਣੀ ਮਨਮਾਨੀ ਕਰ ਰਹੀ ਹੈ, ਲੋਕਾਂ ਦੀ ਪਰਵਾਹ ਤੱਕ ਨਹੀਂ ਕਰ ਰਹੀ, ਉਹ ਵੱਖ-ਵੱਖ ਮੁੱਦਿਆਂ 'ਤੇ ਆਪਾਂ ਇੱਕਜੁੱਟ ਹੋ ਕੇ ਮੋਦੀ ਸਰਕਾਰ ਦੇ ਖਿਲਾਫ਼ ਲੜਾਈ ਲੜੀਏ।
ਤਾਂ ਬਸਪਾ ਜਿਹੜੀ ਹੈ ਸ਼ਾਇਦ ਅਕਾਲੀ ਦਲ ਦੇ ਨਾਲ ਗਠਜੋੜ ਦੇ ਕਰਕੇ ਜਾਂ ਹੋਰ ਕੁਝ ਅੰਦਰ ਖਾਤੇ ਹੋਰ ਵੀ ਉਹਨਾਂ ਦੀ ਕੋਈ ਗੱਲਬਾਤ ਹੋ ਸਕਦੀ ਹੈ ਉਹ ਨਹੀਂ ਗਏ ਤਾਂ ਦੂਜੇ ਪਾਸੇ ਜਿਹੜਾ ਹੈਗਾ ਆਮ ਆਦਮੀ ਪਾਰਟੀ ਵੀ ਨਹੀਂ ਗਈ ਇਸ ਮੀਟਿੰਗ ਦੇ ਵਿੱਚ ਕੀ ਜਿਹੜਾ ਕਾਰਨ ਹੋ ਸਕਦਾ ਇਹਨਾਂ ਦੋਵਾਂ ਪਾਰਟੀਆਂ ਦੇ ਨਾ ਜਾਣ ਦੇ ਵਿੱਚ ਦੇਖੋ ਸੁਖਵਿੰਦਰ ਜੀ ਦੇ ਵਿੱਚ ਦੋਵਾਂ ਪਾਰਟੀਆਂ ਦੇ ਆਪਣੇ ਏਜੰਡੇ ਨੇ ਜਿਵੇਂ ਤੁਸੀਂ ਵੀ ਕਹਿ ਰਹੇ ਹੋ ਕਿ ਅਕਾਲੀ ਦਲ ਔਰ ਬਸਪਾ ਦਾ ਗੱਠਜੋੜ ਹੈ ਔਰ ਅਕਾਲੀ ਦਲ ਦੀ ਜਿਹੜੀ ਸਾਂਝ ਪਿਆਲੀ ਰਹੀ ਹੈ ਕਿਸੇ ਵੇਲੇ ਆਪਾਂ ਨੂੰ ਵੀ ਪਤਾ ਹੈ ਕਿ ਬੀਜੇਪੀ ਦੇ ਨਾਲ ਰਹੀ ਹੈ ਔਰ ਪੰਜਾਬ ਦੇ ਵਿੱਚ ਜਾਂ ਯੂਪੀ ਦੀਆਂ ਕਿਉਂਕਿ ਹੁਣ ਚੋਣਾਂ ਹੋਣ ਵਾਲੀਆਂ ਨੇ ਔਰ ਮੇਨ ਜਿਹੜਾ ਯੂਪੀ ਬਿਹਾਰ ਦਾ ਗੜ੍ਹ ਹੈ ਬਸਪਾ ਦਾ ਔਰ ਪੰਜਾਬ ਦੇ ਵਿੱਚ ਵੀ ਉਹਨਾਂ ਦਾ ਗੱਠਜੋੜ ਹੋ ਰਿਹਾ ਹੈ ਤਾਂ ਉਹਨਾਂ ਨੂੰ ਲੱਗਦਾ ਹੈ ਕਿ ਜੇਕਰ ਅਸੀਂ ਕਾਂਗਰਸ ਦੇ ਨਾਲ ਜਾਵਾਂਗੇ ਤਾਂ ਜਿਹੜੇ ਪੰਜਾਬ ਔਰ ਯੂਪੀ ਦੇ ਜਾਂ ਬਿਹਾਰ ਦੇ ਜਿੱਥੇ ਉਹਨਾਂ ਦਾ ਥੋੜਾ ਬਹੁਤ ਹੋਂਦ ਹੈ ਤਾਂ ਉਹਨਾਂ ਨੂੰ ਲੱਗਦਾ ਇਹੀ ਹੈ ਕਿ ਉੱਥੇ ਸਾਨੂੰ ਸਾਡੀ ਵੋਟ ਬੈਂਕ ਨੂੰ ਖਤਰਾ ਹੋ ਸਕਦਾ ਹੈ ਸੋ ਇਸ ਕਰਕੇ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਨੇ ਇਸਦਾ ਬਾਈਕਆਊਟ ਕੀਤਾ ਹੈ ਇਸੇ ਤਰ੍ਹਾਂ ਆਮ ਆਦਮੀ ਪਾਰਟੀ ਆਪਾਂ ਦੇਖ ਰਹੇ ਹਾਂ ਕਿ ਪੰਜਾਬ ਦੇ ਵਿੱਚ ਕਿਉਂਕਿ ਵਿਰੋਧੀ ਧਿਰ ਹੈ ਕਾਂਗਰਸ ਦੇ ਨਾਲ ਤਾਂ ਉਹਨਾਂ ਨੂੰ ਲੱਗਦਾ ਹੈ ਕਿ ਇਸੇ ਤਰ੍ਹਾਂ ਦਿੱਲੀ ਦੇ ਵਿੱਚ ਉਹਨਾਂ ਦੀ ਸਰਕਾਰ ਹੈ ਔਰ ਬਿਲਕੁਲ ਉਹਦੇ ਨਾਲ ਵੀ ਆਪਾਂ ਕਹਿ ਸਕਦੇ ਹਾਂ ਕਿ ਕਾਂਗਰਸ ਦੇ ਨਾਲ ਉਹਨਾਂ ਦਾ ਇੱਟ ਖੜਿੱਕਾ ਹਮੇਸ਼ਾ ਹੀ ਬਣਿਆ ਰਿਹਾ ਹੈ ਇਸੇ ਤਰ੍ਹਾਂ ਅਗਲੀਆਂ ਚੋਣਾਂ ਦੇ ਵਿੱਚ ਵੀ ਇੱਕ ਰਣਨੀਤੀ ਬਣਾਈ ਜਾ ਰਹੀ ਹੈ ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਦੋਨਾਂ ਦੀਆਂ ਆਪਣੀਆਂ ਆਪਣੀਆਂ ਸਿਆਸੀ ਧਾਰਨਾਵਾਂ ਨੇ ਆਪਣੇ ਸਿਆਸੀ ਏਜੰਡੇ ਨੇ ਸੋ ਉਸ ਏਜੰਡੇ ਨੂੰ ਮੁੱਖ ਰੱਖਦੇ ਹੋਏ ਦੋਵੇਂ ਪਾਰਟੀਆਂ ਜਿਹੜੀਆਂ ਨੇ ਇਹ ਨਹੀਂ ਜਾ ਰਹੀਆਂ ਪਰ ਮੈਂ ਇੱਥੇ ਹੀ ਗੱਲ ਕਹਿਣੀ ਚਾਹਣਾ ਕਿ ਆਪਣੇ ਦਰਸ਼ਕਾਂ ਨੂੰ ਇਹ ਸਮਝਣ ਦੀ ਲੋੜ ਹੈ ਕਿ 24 ਦੇ ਵਿੱਚ ਜੇਕਰ ਬੀਜੇਪੀ ਦਾ ਮੁਕਾਬਲਾ ਕਰਨਾ ਹੈ ਤਾਂ ਤੁਹਾਨੂੰ ਸਾਰਿਆਂ ਨੂੰ ਇਕੱਠਾ ਹੋਣਾ ਪਏਗਾ ਬਾਕੀ ਚਾਹੇ ਅੱਜ 15 ਪਾਰਟੀਆਂ ਨੇ ਹੌਲੀ ਹੌਲੀ ਤੁਹਾਨੂੰ ਇਹ ਹੋਰ ਵੀ ਜਿਹੜੀਆਂ ਪਾਰਟੀਆਂ ਜਿਹੜੀਆਂ ਰੀਜਨਲ ਪਾਰਟੀਆਂ ਵੀ ਨੇ ਉਹਨਾਂ ਨੂੰ ਵੀ ਨਾਲ ਲੈ ਕੇ ਜਾਣਾ ਪਏਗਾ ਔਰ ਤੁਹਾਨੂੰ ਇੱਕ ਕਾਮਨ ਮਿਨੀਮਮ ਪ੍ਰੋਗਰਾਮ ਜਿਵੇਂ ਕਿਸਾਨਾਂ ਨੇ ਬਣਾਇਆ ਜਿਵੇਂ ਸਾਨੂੰ ਕਿਸਾਨਾਂ ਤੋਂ ਅੱਜ ਸਿੱਖਣ ਦੀ ਲੋੜ ਹੈ ਕਿ ਜਿਵੇਂ ਪੰਜਾਬ ਦੇ ਵਿੱਚ 32 ਵੱਖ ਵੱਖ ਜਥੇਬੰਦੀਆਂ ਨੇ ਉਹਨਾਂ ਨੇ ਇੱਕ ਕਾਮਨ ਮਿਨੀਮਮ ਪ੍ਰੋਗਰਾਮ ਬਣਾਇਆ ਔਰ ਉਸ ਕਾਮਨ ਮਿਨੀਮਮ ਪ੍ਰੋਗਰਾਮ ਦੇ ਉੱਤੇ ਅੱਜ ਉਹ ਲੰਮਾ ਸੰਘਰਸ਼ ਲੜ ਰਹੀਆਂ ਨੇ ਔਰ ਕਾਫੀ ਹੱਦ ਤੱਕ ਉਹਨਾਂ ਨੇ ਜਿੱਤ ਵੀ ਹਾਸਲ ਕੀਤੀ ਹੈ ਸੋ ਇਸ ਕਿਸਾਨੀ ਸੰਘਰਸ਼ ਤੋਂ ਸਿੱਖਦੇ ਹੋਏ ਵੱਖ ਵੱਖ ਪੋਲੀਟੀਕਲ ਪਾਰਟੀਆਂ ਨੂੰ ਛੋਟੀਆਂ ਤੋਂ ਲੈ ਕੇ ਵੱਡੀਆਂ ਪਾਰਟੀਆਂ ਤੱਕ ਇੱਕ ਕਾਮਨ ਮਿਨੀਮਮ ਪ੍ਰੋਗਰਾਮ ਬਣਾ ਕੇ ਇਹਨੂੰ ਅੱਗੇ ਲਿਆਉਣਾ ਚਾਹੀਦਾ ਔਰ ਜੇਕਰ ਜਿਵੇਂ ਕੱਲ ਰਾਹੁਲ ਜੀ ਨੇ ਲੀਡ ਕੀਤਾ ਹੈ ਸਾਰਿਆਂ ਨੂੰ ਜੇਕਰ ਕਾਂਗਰਸ ਲੀਡ ਕਰਦੀ ਹੈ ਔਰ ਤਾਂ ਬਹੁਤ ਵੱਡੀ ਗੱਲ ਹੋਏਗੀ ਪੰਜਾਬ ਪੂਰੇ ਨੈਸ਼ਨਲ ਲੈਵਲ ਤੇ ਆਪਾਂ ਕਹਿ ਸਕਦੇ ਹਾਂ ਕਿ ਇਹਦੇ ਨਾਲ ਕਾਂਗਰਸ ਦਾ ਵੀ ਫਾਇਦਾ ਹੈ ਇਹਦੇ ਨਾਲ ਵਿਰੋਧੀ ਧਿਰਾਂ ਦਾ ਵੀ ਫਾਇਦਾ ਹੈ ਇਹਦੇ ਨਾਲ ਸਗੋਂ ਜਿਹੜਾ ਪੂਰਾ ਇਸ ਵੇਲੇ ਮੁਲਕ ਇੱਕ ਕਿਸਮ ਦੀ ਅਣਐਲਾਨੀ ਐਮਰਜੈਂਸੀ ਭੁਗਤ ਰਿਹਾ ਤਾਂ ਉਹਦੇ ਤੋਂ ਵੀ ਛੁਟਕਾਰਾ ਹੋ ਸਕਦਾ 24 ਦੇ ਵਿੱਚ ਔਰ ਇਹ ਜਿਹੜੇ ਕਾਲੇ ਕਾਨੂੰਨ ਲਾਗੂ ਕੀਤੇ ਗਏ ਨੇ ਇਹਦੇ ਉੱਤੇ ਵੀ ਅਸਰ ਪੈ ਸਕਦਾ ਹੈ ਔਰ ਬੀਜੇਪੀ ਨੂੰ ਮੋੜਿਆ ਜਾ ਸਕਦਾ ਹੈ ਉਹਨਾਂ ਨੂੰ ਝੁਕਾਇਆ ਜਾ ਸਕਦਾ ਹੈ ਔਰ ਉਹ ਤਾਂ ਹੀ ਹੋਏਗਾ ਜੇਕਰ ਸਾਰੇ ਵਿਰੋਧੀ ਧਿਰ ਜਿਹੜੇ ਨੇ ਵਿਰੋਧੀ ਲੋਕ ਜਿਹੜੇ ਨੇ ਉਹ ਇਕੱਠੇ ਹੋ ਕੇ ਬੀਜੇਪੀ ਦਾ ਟਾਕਰਾ ਕਰ ਸਕਦੇ ਆ ਕਿਉਂਕਿ ਰਾਹੁਲ ਜੀ ਨੇ ਇਹ ਵੀ ਗੱਲ ਜਿਹੜੀ ਇੱਕ ਬੜੀ ਮਹੱਤਵਪੂਰਨ ਕਹੀ ਹੈ ਉਹਨਾਂ ਨੇ ਕਿਹਾ ਕਿ 60% ਲੋਕਾਂ ਦੀ ਆਵਾਜ਼ ਆ ਅਸੀਂ ਜਿਹੜੇ ਵਿਰੋਧੀ ਧਿਰਾਂ ਨੇ ਉਹ 60% ਤੋਂ ਉੱਤੇ ਜਿਹੜੇ ਲੋਕਾਂ ਨੇ ਉਹਨਾਂ ਨੂੰ ਚੁਣ ਕੇ ਭੇਜਿਆ ਹੈ ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ 60 ਔਰ 40 ਦਾ ਜੇ ਆਪਾਂ ਬੈਲੈਂਸ ਦੇਖਦੇ ਹਾਂ ਤਾਂ ਲਾਜ਼ਮੀ ਤੌਰ ਤੇ 60 ਦਾ ਜਿਹੜਾ ਹੈਗਾ ਪਲੜਾ ਭਾਰੀ ਹੁੰਦਾ ਸੋ ਇਸ ਕਰਕੇ ਉਮੀਦ ਕੀਤੀ ਜਾਣੀ ਚਾਹੀਦੀ ਹੈ ਕਿ ਇਹ ਸਿਲਸਿਲਾ ਜਾਰੀ ਰਹਿੰਦਾ ਹੈ ਇਹਨੂੰ ਸਿਰਫ ਵੋਟ ਬੈਂਕ ਤੱਕ ਨਾ ਦੇਖਿਆ ਜਾਵੇ ਇਹਨੂੰ ਹਿੰਦੁਸਤਾਨ ਦੀ ਹੋਂਦ ਦਾ ਜਿਹੜਾ ਖਤਰਾ ਇਸ ਵੇਲੇ ਮੰਡਰਾ ਰਿਹਾ ਇਸ ਵੇਲੇ ਜਿਹੜੇ ਵੱਖ ਵੱਖ ਖਤਰੇ ਮੰਡਰਾ ਰਹੇ ਨੇ ਚਾਹੇ ਇਕਾਨਮੀ ਦੇ ਖਤਰੇ ਹੋਣ ਚਾਹੇ ਉਹ ਸਮਾਜਿਕ ਭਾਈਚਾਰੇ ਦੇ ਮਸਲੇ ਹੋਣ ਚਾਹੇ ਉਹ ਕਲਚਰਲ ਜਿਹੜੇ ਨੇ ਸਮੱਸਿਆਵਾਂ ਹੋਣ ਸੋ ਇਸ ਕਰਕੇ ਜਿਹੜੀਆਂ ਵੱਖ ਵੱਖ ਸਮੱਸਿਆਵਾਂ ਪੈਦਾ ਹੋਈਆਂ ਨੇ ਪਿਛਲੇ 7 ਸਾਲਾਂ ਦੇ ਦੌਰਾਨ ਉਹਨਾਂ ਤੋਂ ਛੁਟਕਾਰਾ ਪਾਉਣ ਦੇ ਲਈ ਇਕੱਤਰਤਾ ਜਿਹੜੀ ਹੈਗੀ ਹੈ ਏਕਤਾ ਜਿਹੜੀ ਹੈਗੀ ਹੈ ਬਾਕੀ ਵਿਰੋਧੀ ਪਾਰਟੀਆਂ ਦੀ ਉਹ ਬਹੁਤ ਜ਼ਰੂਰੀ ਹੈ ਸੋ ਇਸ ਕਰਕੇ ਉਮੀਦ ਕੀਤੀ ਜਾਣੀ ਚਾਹੀਦੀ ਹੈ ਕੱਲ੍ਹ ਦੇ ਜੈਸਚਰ ਤੋਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਵਿਰੋਧੀ ਪਾਰਟੀਆਂ ਇਕੱਠੀਆਂ ਹੋ ਕੇ ਬੀਜੇਪੀ ਦਾ ਮੁਕਾਬਲਾ ਕਰਨਗੀਆਂ ਔਰ ਉਹਨਾਂ ਨੂੰ ਮਜਬੂਰ ਕਰਨਗੀਆਂ ਕਿ 3 ਕਾਲੇ ਕਾਨੂੰਨ ਵਾਪਸ ਹੋਣ ਔਰ ਮਹਿੰਗਾਈ ਦੇ ਉੱਤੇ ਕੰਟਰੋਲ ਕੀਤਾ ਜਾਏ ਔਰ ਜਿਹੜਾ ਪੈਗਾਸਸ ਦੇ ਜਿਹੜਾ ਮਾਮਲਾ ਸਾਹਮਣੇ ਆਇਆ ਜਸੂਸੀ ਕਾਂਡ ਜਿਹੜੇ ਸਾਹਮਣੇ ਆਏ ਨੇ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦਾ ਜਿਹੜਾ ਹੈਗਾ ਉਹਨਾਂ ਦੀ ਪੜਤਾਲ ਹੋਣੀ ਚਾਹੀਦੀ ਹੈ ਔਰ ਅੱਗੇ ਜਾ ਕੇ ਜਿਹੜਾ ਹੈਗਾ ਇਕੱਠੇ ਹੋ ਕੇ ਇੱਕ ਸਾਂਝੀ ਲੜਾਈ ਜਿਹੜੀ ਹੈਗੀ ਆ ਸਾਂਝਾ ਸੰਘਰਸ਼ ਆਉਣ ਵਾਲੇ ਦਿਨਾਂ ਦੇ ਵਿੱਚ ਲੜਿਆ ਜਾਣਾ ਚਾਹੀਦਾ ਹੈ ਸੁਖਵਿੰਦਰ ਜੀ ਹੁਣ ਕਹਿੰਦੇ ਕਿ ਅਗਲੀ ਖਬਰ ਜੇ ਆਪਾਂ ਰੁਕੀਏ ਤਾਂ ਕਹਿੰਦੇ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਹੁਣ ਲਗਾਤਾਰ ਮੀਟਿੰਗਾਂ ਦਾ ਦੌਰ ਜਾਰੀ ਹੈ ਆਪਣੇ ਵਿਧਾਇਕਾਂ ਤੇ ਮੰਤਰੀਆਂ ਦੇ ਨਾਲ ਜਿੱਥੇ ਉਹ ਵਿਕਾਸ ਕਾਰਜਾਂ ਦੇ ਸੰਬੰਧਿਤ ਕਹਿੰਦੇ ਗੱਲਬਾਤ ਕਰ ਰਿਹਾ ਉੱਥੇ ਫੀਡਬੈਕ ਵੀ ਲੈ ਰਿਹਾ ਹਲਕੇ ਦੇ ਮੱਦੇਨਜ਼ਰ 2022 ਦੀਆਂ ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ ਤੇ ਕਹਿੰਦੇ ਸਿੱਧੇ ਤੌਰ ਤੇ ਹੁਣ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ
ਜਿਹੜੇ ਵਿਧਾਇਕਾਂ ਤੇ ਮੰਤਰੀਆਂ ਦੇ ਹਲਕੇ ਦੇ ਪ੍ਰਸ਼ਾਸਨਿਕ ਅਧਿਕਾਰੀ ਆ, ਕਹਿੰਦੇ ਸਿੱਧੇ ਤੌਰ ਤੇ ਉਹਨਾਂ ਨੂੰ ਵੀ ਫੋਨ ਲਾ ਰਹੇ ਨੇ ਕਿ ਭਾਈ ਤੁਸੀਂ ਕੰਮ ਕਰੋ, ਸਾਰਾ ਕੁਝ ਗੱਲਬਾਤ ਇਹਨਾਂ ਦੇ ਹਿਸਾਬ ਨਾਲ ਕਰੋ। ਯਾਨੀ ਜਿਹੜੀਆਂ ਸਮੱਸਿਆਵਾਂ ਆ ਰਹੀਆਂ ਸੀ ਵਿਧਾਇਕਾਂ ਨੂੰ, ਜਿਹੜੀਆਂ ਸ਼ਿਕਾਇਤਾਂ ਸੀਗੀਆਂ ਕਿ ਇੱਕ ਤਾਂ ਸਾਨੂੰ ਮਿਲਦੇ ਨਹੀਂ, ਦੂਜਾ ਸਾਡੀ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਸੁਣਦੇ ਨਹੀਂ, ਉਹ ਜਿਹੜੀਆਂ ਸ਼ਿਕਾਇਤਾਂ ਨੇ ਉਹ ਦੂਰ ਕਰਨ ਦੀ ਕੋਸ਼ਿਸ਼ ਕੈਪਟਨ ਅਮਰਿੰਦਰ ਸਿੰਘ ਦੀ ਲਗਾਤਾਰ ਜਾਰੀ ਹੈ। ਕਿਵੇਂ ਦੇਖਦੇ ਹੋ ਕਿ ਕੈਪਟਨ ਅਮਰਿੰਦਰ ਸਿੰਘ ਦੇ ਹੱਥੋਂ ਵੇਲਾ ਖੁੱਸ ਗਿਆ ਕਿ ਹੁਣ ਇਹ ਗੱਲਾਂ ਕਰਨ ਦਾ ਕੋਈ ਫਾਇਦਾ ਹੈ? ਸੁਖਵਿੰਦਰ ਜੀ, ਇਸ ਵੇਲੇ ਪੰਜਾਬ ਦੇ ਲੋਕ, ਪੰਜਾਬ ਦਾ ਬੱਚਾ ਬੱਚਾ ਇਹੀ ਗੱਲ ਪੁੱਛ ਰਿਹਾ ਜਿਹੜੀ ਤੁਸੀਂ ਕਹਿ ਰਹੇ ਹੋ ਕਿ 4.5 ਸਾਲ ਪਹਿਲਾਂ ਜਦੋਂ ਕੰਮ ਉਹਨਾਂ ਨੇ ਕਰਨੇ ਸੀਗੇ, ਜਦੋਂ ਆਪਾਂ ਨੂੰ ਵੀ ਪਤਾ ਹੈ ਕਿ ਵੱਡੇ ਵੱਡੇ ਵਾਅਦੇ ਕਰਕੇ ਉਹਨਾਂ ਨੇ ਕਿਹਾ ਸੀਗਾ ਕਿ ਪਹਿਲੀ ਕੈਬਨਿਟ ਦੇ ਵਿੱਚ ਮੈਂ ਆਹ ਕਰ ਦੂੰਗਾ, ਪਹਿਲੀ ਕੈਬਨਿਟ ਦੇ ਵਿੱਚ ਮੈਂ ਉਹ ਕਰੂੰਗਾ, ਕਰਜ਼ੇ ਮਾਫ ਕਰ ਦਾਂਗਾ, ਠੀਕ ਹੈ ਨਾ, ਵੱਡੇ ਵੱਡੇ ਵਾਅਦੇ ਉਹਨਾਂ ਨੇ ਕੀਤੇ ਸੀਗੇ। ਇਹ 4.5 ਸਾਲ ਪਹਿਲਾਂ ਕੰਮ ਕਿਉਂ ਨਹੀਂ ਹੋਇਆ? ਇਸ ਵੇਲੇ ਤਾਂ ਪੰਜਾਬ ਦੇ ਲੋਕ ਇਹ ਪੁੱਛ ਰਹੇ ਨੇ ਕਿ ਉਦੋਂ ਤੁਸੀਂ ਕਿਉਂ ਸੁੱਤੇ ਰਹੇ, ਅੱਜ ਕਿਉਂ ਸਿਰਫ 6 ਮਹੀਨੇ ਜਦੋਂ ਰਹਿ ਗਏ। ਲੋਕਾਂ ਨੂੰ ਇਹੀ ਲੱਗਦਾ ਹੈ ਕਿ ਤੁਸੀਂ ਸਿਰਫ ਡਰਾਮਾ ਕਰ ਰਹੇ ਹੋ, ਸਿਰਫ ਇਸ ਲਈ ਕੰਮ ਕਰ ਰਹੇ ਹੋ ਕਿਉਂਕਿ ਤੁਸੀਂ 22 ਦੇ ਵਿੱਚ ਨਵਾਂ ਆਪਣਾ ਚਿਹਰਾ ਜਿਹੜਾ ਹੈਗਾ ਲੈ ਕੇ ਆਉਣਾ ਚਾਹੁੰਦੇ ਹੋ, ਔਰ 22 ਦੇ ਵਿੱਚ ਦੁਬਾਰਾ ਆਪਣੇ ਆਪ ਨੂੰ ਮੁੱਖ ਮੰਤਰੀ ਦਾ ਚਿਹਰਾ ਜਿਹੜਾ ਹੈਗਾ ਘੋਸ਼ਿਤ ਕਰਨਾ ਚਾਹੁੰਦੇ ਹੋ। ਔਰ ਤੁਹਾਨੂੰ ਵੀ ਯਾਦ ਹੈ, ਆਪਾਂ ਨੂੰ ਪਤਾ ਹੈ ਕਿ ਕੈਪਟਨ ਸਾਹਿਬ ਨੇ ਤਾਂ ਬੋਰਡ ਵੀ ਲਗਵਾ ਰੱਖੇ ਨੇ ਕਿ ਸਭ ਦਾ ਸਾਂਝਾ ਨਾਰਾ ਕੈਪਟਨ ਦੁਬਾਰਾ। ਸੋ ਇੱਕ ਪਾਸੇ ਕੈਪਟਨ ਸਾਹਿਬ ਕਹਿ ਰਹੇ ਨੇ, ਪਹਿਲਾਂ 4.5 ਸਾਲ ਪਹਿਲਾਂ ਕਹਿ ਰਹੇ ਨੇ ਕਿ ਮੇਰੀ ਆਖਰੀ ਪਾਰੀ ਹੋਏਗੀ, ਹੁਣ ਜਿਹੜਾ ਹੈਗਾ ਇੱਕ ਕਿਸਮ ਦਾ ਉਹਨਾਂ ਨੂੰ ਲੱਗਦਾ ਹੈ ਕਿ ਮੈਂ ਦੂਜੀ ਪਾਰੀ ਖੇਡਣ ਦੀ ਪੂਰੀ ਕੋਸ਼ਿਸ਼ ਕਰਾਂਗਾ। ਪੂਰਾ ਉਹਨਾਂ ਨੇ ਪੂਰਾ ਆਪਣੇ ਆਪ ਨੂੰ ਕੋਸ਼ਿਸ਼ ਕੀਤੀ ਹੈ, ਆਪਣੇ ਆਪ ਨੂੰ ਤਿਆਰ ਵੀ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਇਸ ਵੇਲੇ ਜਿਹੜਾ ਹੈਗਾ ਚਾਹੇ ਕਿੰਨਾ ਮਰਜ਼ੀ ਕੁਛ ਹੋ ਜਾਏ, ਪਰ ਲੋਕ ਇਸ ਵੇਲੇ ਸਮਝ ਚੁੱਕੇ ਨੇ, ਪੰਜਾਬ ਦੇ ਲੋਕ ਬਿਲਕੁਲ ਇਸ ਗੱਲ ਨੂੰ ਸਮਝ ਚੁੱਕੇ ਨੇ ਕਿ ਇਹ ਸਾਰੀ ਸਿਆਸਤ ਹੋ ਰਹੀ ਹੈ ਹੁਣ ਜਿਹੜੀ ਹੈਗੀ ਹੈ। ਹੁਣ ਤੁਸੀਂ ਸਿਰਫ ਲੋਕਾਂ ਦਾ ਦੇ ਅੱਖਾਂ ਦੇ ਵਿੱਚ ਘੱਟਾ ਪਾਉਣ ਦੇ ਲਈ ਇਹ ਸਾਰਾ ਕੁਛ ਕਰ ਰਹੇ ਹੋ। ਹੁਣ ਜਿਹੜਾ ਹੈਗਾ ਤੁਹਾਡੀ ਨੀਤ ਔਰ ਨੀਤੀ ਤਾਂ ਬਿਲਕੁਲ ਸਾਫ਼ ਹੋ ਚੁੱਕੀ ਹੈ, ਪਹਿਲਾਂ ਹੀ 4.5 ਸਾਲ ਪਹਿਲਾਂ ਸਾਰਾ ਕੁਛ ਜਿਹੜਾ ਹੈਗਾ ਬਿਲਕੁਲ, ਜਦੋਂ ਆਪਾਂ ਨੂੰ ਵੀ ਪਤਾ ਹੈ ਕਿ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਵਿੱਚ ਕਿੰਨੇ ਕੁ ਗੇੜੇ ਮਾਰੇ ਨੇ, ਪੰਜਾਬ ਦੇ ਲੋਕਾਂ ਦੇ ਨਾਲ ਕਿੰਨਾ ਕੁ ਉਹਨਾਂ ਨੇ ਦੁੱਖ ਦਰਦ ਵੰਡਾਇਆ ਹੈ, ਚਾਹੇ ਉਸ ਵੇਲੇ ਕੋਰੋਨਾ ਦਾ ਦੌਰ ਚੱਲ ਰਿਹਾ ਸੀਗਾ, ਚਾਹੇ ਕਿਸਾਨੀ ਸੰਕਟ ਜਿਹੜਾ ਸੀਗਾ ਉਹ ਚੱਲ ਰਿਹਾ ਸੀਗਾ, ਬਹੁਤ ਵੱਡੇ ਵੱਡੇ 4.5 ਸਾਲਾਂ ਦੇ ਵਿੱਚ ਸੰਕਟ ਆਏ, ਪਰ ਕੈਪਟਨ ਸਾਹਿਬ ਪੰਜਾਬ ਦੇ ਵਿੱਚ ਨਹੀਂ ਵੜੇ। ਪਰ ਹੁਣ ਕੀ ਹੋ ਰਿਹਾ ਕਿ ਹੁਣ ਉਹ ਕਹਿ ਰਹੇ ਨੇ ਕਿ ਮੈਂ ਵਿਧਾਇਕਾਂ ਤੋਂ ਰਿਪੋਰਟ ਲੈ ਰਿਹਾ, ਹੁਣ ਮੈਂ ਅਫਸਰਾਂ ਨੂੰ ਅੱਗੇ ਲਾ ਰਿਹਾ, ਉਹਨਾਂ ਤੋਂ ਜਿਹੜੇ ਹੈਗਾ ਉਹਨਾਂ ਦੀ ਡਿਊਟੀ ਲਾ ਰਿਹਾ ਕਿ ਆਹ ਫਲਾਣੇ ਫਲਾਣੇ ਕੰਮ ਹੋਣੇ ਚਾਹੀਦੇ ਨੇ। ਪਰ ਹੁਣ ਆਪਾਂ ਕਹਿ ਰਹੇ ਹਾਂ ਕਿ ਵਕਤੋਂ ਖੁੰਝੀ ਡੂਮਣੀ ਗਾਵੇ ਆਲ ਪਤਾਲ, ਹੁਣ ਵਕਤੋਂ ਖੁੰਝ ਚੁੱਕੇ ਨੇ, ਹੁਣ ਸਮਾਂ ਨਿਕਲ ਚੁੱਕਿਆ ਹੈ, ਹੁਣ ਲੋਕ ਆਪਣਾ ਮਾਇੰਡ ਬਣਾ ਚੁੱਕੇ ਨੇ। ਇਸ ਵੇਲੇ ਕੀ ਹੋ ਰਿਹਾ ਕਿ ਪਹਿਲਾਂ ਕੀ ਹੁੰਦਾ ਸੀਗਾ, ਪਹਿਲਾਂ ਸੋਸ਼ਲ ਮੀਡੀਆ ਨਹੀਂ ਸੀ ਹੁੰਦਾ, ਉਦੋਂ ਇੱਦਾਂ ਦੇ ਜਿਹੜੇ ਪੋਲੀਟੀਕਲ ਲੋਕ ਹੁੰਦੇ ਸੀਗੇ, ਪਿਛਲੇ 5-6 ਮਹੀਨੇ ਥੋੜਾ ਬਹੁਤ ਦਿਖਾ ਕੇ ਕੰਮ ਕਾਰ, ਉਹਨਾਂ ਨੇ ਗਲੀਆਂ ਪੱਟ ਦੇਣੀਆਂ, ਸੜਕਾਂ ਤੇ ਕੰਮ ਸ਼ੁਰੂ ਕਰਾ ਦੇਣਾ, ਔਰ ਲੋਕਾਂ ਨੂੰ ਲੱਗਣਾ ਕਿ ਕਿਆ ਬਾਤ ਹੈ, ਕੰਮ ਹੀ ਬਹੁਤ ਕਰਾ ਰਹੇ ਨੇ ਇਹ, ਕਿਉਂਕਿ ਇਹਨਾਂ ਨੂੰ ਲੱਗਦਾ ਸੀਗਾ ਕਿ ਲੋਕਾਂ ਦੀ ਜਿਹੜੀ ਭੁੱਲਣ ਸ਼ਕਤੀ ਹੈ ਉਹ ਬਹੁਤ ਤੇਜ਼ ਹੁੰਦੀ ਹੈ, ਲੋਕ ਜਲਦੀ ਭੁੱਲ ਜਾਂਦੇ ਨੇ। ਪਰ ਇਸ ਵੇਲੇ ਪੰਜਾਬ ਦੇ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਸੋਸ਼ਲ ਮੀਡੀਆ ਹੈ, ਸੋਸ਼ਲ ਮੀਡੀਆ ਦੇ ਕਰਕੇ ਇਹ ਸਾਰੀਆਂ ਚੀਜ਼ਾਂ ਨੂੰ ਲੋਕ ਨਹੀਂ ਭੁੱਲਦੇ। ਲੋਕਾਂ ਨੂੰ ਆਪਾਂ ਨੂੰ ਪਤਾ ਹੈ ਕਿ ਜਿਹੜੀ ਵੀਡੀਓਜ਼ ਇੱਕ ਵਾਰੀ ਵਾਇਰਲ ਹੋ ਜਾਂਦੀਆਂ ਨੇ ਉਹ ਲਗਾਤਾਰ ਲੋਕ ਦੇਖਦੇ ਰਹਿੰਦੇ ਨੇ, ਔਰ ਲੋਕਾਂ ਦੇ ਜ਼ਿਹਨ ਦੇ ਵਿੱਚ ਲਗਾਤਾਰ ਉਹ ਆਉਂਦੀਆਂ ਰਹਿੰਦੀਆਂ ਨੇ, ਤੇ ਲੋਕ ਉਹਨੂੰ ਨਹੀਂ ਛੱਡਦੇ ਉਸ ਉਹਨਾਂ ਮੁੱਦਿਆਂ ਨੂੰ। ਸੋ ਕਹਿਣ ਦਾ ਮਤਲਬ ਇਹੀ ਹੈ ਕਿ ਕੈਪਟਨ ਸਾਹਿਬ ਨੂੰ ਸ਼ਾਇਦ ਪਹਿਲਾਂ ਵਾਂਗ ਇਹੀ ਲੱਗਦਾ ਕਿ ਪਿਛਲੇ ਵਾਰੀ ਜਿਵੇਂ ਉਹਨਾਂ ਨੇ ਕੋਸ਼ਿਸ਼ ਕੀਤੀ ਸੀਗੀ ਕਿ ਪਿਛਲੇ 6 ਮਹੀਨੇ ਥੋੜਾ ਜਿਹਾ ਲੋਕਾਂ ਨੂੰ ਦਿਖਾਵੇਬਾਜ਼ੀ ਕਰ ਦਿਓ ਤੇ ਆਪਣੀ ਭੱਲ ਬਣਾਉਣ ਦੀ ਕੋਸ਼ਿਸ਼ ਕਰੋ, ਪਰ ਹੁਣ ਜਿਹੜਾ ਹੈਗਾ ਇਸ ਵੇਲੇ ਸੋਸ਼ਲ ਮੀਡੀਏ ਦਾ ਯੁੱਗ ਹੋਣ ਕਰਕੇ ਇਹ ਲੋਕ ਜਿਹੜੇ ਨੇ ਸਾਰਾ ਕੁਛ ਜਾਣਦੇ ਨੇ, ਲੋਕਾਂ ਕੋਲੇ ਵੀਡੀਓਜ਼ ਪਈਆਂ ਨੇ, ਲੋਕਾਂ ਕੋਲੇ ਸਾਰਾ ਰਿਕਾਰਡ ਪਿਆ ਹੈ। ਅੱਜ ਲੋਕ ਪੰਜਾਬ ਦੇ ਨਹੀਂ ਭੁੱਲਣਗੇ ਕਿ 4.5 ਸਾਲ ਕੀ ਹੋਇਆ ਕੀ ਨਹੀਂ ਹੋਇਆ, ਜਿਹੜੇ ਵੱਡੇ ਵੱਡੇ ਫੈਸਲੇ, ਜਿਹੜੇ ਵੱਡੇ ਵੱਡੇ ਵਾਅਦੇ ਉਹਨਾਂ ਨੇ ਕਰਨੇ ਸੀਗੇ ਪੂਰੇ, ਉਹ ਆਪਾਂ ਨੂੰ ਵੀ ਪਤਾ ਹੈ ਕਿ ਨਹੀਂ ਪੂਰੇ ਹੋਏ, ਔਰ ਸਿਰਫ ਗੁੰਗਲੂਆਂ ਤੋਂ ਮਿੱਟੀ ਝਾੜਨ ਦੀ ਕੋਸ਼ਿਸ਼ ਹੋ ਰਹੀ ਹੈ। ਪਰ ਇਹਦਾ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇਹਦਾ ਅਸਰ ਜਿਹੜਾ 22 ਦੇ ਵਿੱਚ ਜੇ ਕੈਪਟਨ ਸਾਹਿਬ ਨੂੰ ਲੱਗਦਾ ਹੈ ਕਿ ਸ਼ਾਇਦ ਮੈਂ ਦੁਬਾਰਾ ਰਿਵਾਈਵ ਕਰ ਦਾਂਗਾ, ਆਪਣੀ ਖੁੱਸੀ ਹੋਈ ਜ਼ਮੀਨ ਨੂੰ ਦੁਬਾਰਾ ਬਚਾਉਣ ਦੀ ਕੋਸ਼ਿਸ਼ ਕਰ ਲਾਂਗਾ, ਇਹ ਮੈਨੂੰ ਸੰਭਾਵਨਾਵਾਂ ਬਹੁਤੀਆਂ ਨਜ਼ਰ ਇਹਦੇ ਵਿੱਚ ਨਹੀਂ ਆ ਰਹੀਆਂ। ਸੋ ਉਮੀਦ ਇਹ ਕੀਤੀ ਜਾਣੀ ਚਾਹੀਦੀ ਹੈ ਕਿ ਲੋਕ ਇਸ ਵੇਲੇ ਨਵਾਂ ਬਦਲ ਜਿਹੜਾ ਹੈਗਾ ਨਵੀਂ ਸਿਆਸਤ ਚਾਹ ਰਹੇ ਨੇ, ਜਿਨ੍ਹਾਂ ਕੋਲੇ ਪੰਜਾਬ ਦੇ ਮਸਲਿਆਂ ਦਾ ਸਹੀ ਸੱਚੀ ਮੁੱਚੀ ਹੱਲ ਹੋਵੇ, ਉਹਨਾਂ ਦੀ ਨੀਤ ਹੋਵੇ, ਉਹਨਾਂ ਦੀ ਨੀਤੀ ਹੋਵੇ,
पंजाब नू इस संकट चो कढ़न दी सो ताई लोग जिहड़े ने उहनां दे उत्ते भरोसा करनगे अदरवाइज जिहड़ी हैगी आपां कह सकदे हां कि पिछली जिहड़ी सियासत रही है साढ़े चार साल दी कैप्टन साहब दी ओह बहुत ही डाउन रही है और उहदा ग्राफ बहुत गिरिया है और जिस किस्म दी तवक्को कीती जांदी सी कैप्टन साहब तो साढ़े चार साल पहला ਉਹ ਤਵੱਕੋ ਦੇ ਉੱਤੇ ਪੂਰਾ ਨਹੀਂ ਉਤਰੇ ਉਹ ਇੱਛਾਵਾਂ ਉਹਨਾਂ ਨੇ ਨਹੀਂ ਪੂਰੀਆਂ ਕੀਤੀਆਂ ਪੰਜਾਬ ਦੇ ਲੋਕਾਂ ਦੀਆਂ ਜਿਹਦਾ ਸਿੱਟਾ ਉਹਨਾਂ ਨੂੰ ਭੁਗਤਣਾ ਪੈ ਸਕਦਾ ਹੈ 22 ਦੀਆਂ ਚੋਣਾਂ ਦੇ ਵਿੱਚ ਜੀ ਸੁਖਿੰਦਰ ਜੀ ਬਿਲਕੁਲ ਤਾਂ ਜਿੱਥੇ ਕੈਪਟਨ ਅਮਰਿੰਦਰ ਸਿੰਘ ਜਿਹੜੇ ਆ ਵਿਧਾਇਕਾਂ ਤੇ ਮੰਤਰੀਆਂ ਨਾਲ ਮੁਲਾਕਾਤ ਕਰ ਰਹੇ ਆ ਤਾਂ ਦੂਜੇ ਪਾਸੇ ਨਵ ਨਿਯੁਕਤ ਕਾਂਗਰਸ ਦੇ ਪ੍ਰਧਾਨ ਨਵਜੋਤ ਸਿੰਘ ਸਿੱਧੂ ਵੀ ਪਿੱਛੇ ਨਹੀਂ ਨੇ ਉਹ ਵੀ ਲਗਾਤਾਰ ਵਿਧਾਇਕਾਂ ਤੇ ਮੰਤਰੀਆਂ ਦੇ ਨਾਲ ਮੁਲਾਕਾਤਾਂ ਕਰ ਰਹੇ ਨੇ ਮੀਟਿੰਗਾਂ ਕਰ ਰਹੇ ਨੇ ਕੱਲ ਜਿਹੜੀ ਦਲਿਤ ਵਿਧਾਇਕਾਂ ਤੇ ਮੰਤਰੀਆਂ ਦੇ ਨਾਲ ਉਹਨਾਂ ਦੀ ਮੀਟਿੰਗ ਹੋਈ ਹੈ ਤੇ ਉਸ ਤੋਂ ਬਾਅਦ ਉਹਨਾਂ ਨੇ ਵੱਡਾ ਬਿਆਨ ਦਿੱਤਾ ਕਿ ਜਲਦ ਹੀ ਸਾਰੇ ਦਲਿਤਾਂ ਦੀਆਂ ਜਿਹੜੀਆਂ ਸੰਬੰਧਿਤ ਮੁਸ਼ਕਲਾਂ ਨੇ ਉਹ ਹੱਲ ਕਰਵਾਈਆਂ ਜਾਣਗੀਆਂ ਤੇ ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਵਿਧਾਇਕਾਂ ਤੇ ਮੰਤਰੀਆਂ ਨੂੰ ਨਾਲ ਲੈ ਕੇ ਜਾਂ ਇਹਨਾਂ ਦੀਆਂ ਮੁਸ਼ਕਲਾਂ ਨੂੰ ਸੁਣ ਕੇ ਨਾਲ ਲੈ ਕੇ ਮੁੱਖ ਮੰਤਰੀ ਦੇ ਨਾਲ ਵੀ ਨਵਜੋਤ ਸਿੰਘ ਸਿੱਧੂ ਮੁਲਾਕਾਤ ਕਰ ਸਕਦੇ ਆ ਕਿਵੇਂ ਦੇਖਦੇ ਸੁਖਵਿੰਦਰ ਜੀ ਇਸ ਖਬਰ ਨੂੰ ਮੈਂ ਪਿਛਲੀ ਖਬਰ ਦੇ ਨਾਲ ਜੋੜ ਕੇ ਦੇਖਦਾ ਉਹਦਾ ਕਾਰਨ ਇਹ ਹੈ ਕਿ 4.5 ਸਾਲ ਦੇ ਦੌਰਾਨ ਜਿਹੜੀਆਂ ਨਾਕਾਮਯਾਬੀਆਂ ਕੈਪਟਨ ਸਾਹਿਬ ਦੀਆਂ ਰਹੀਆਂ ਨੇ ਉਹ ਨਾਕਾਮਯਾਬੀਆਂ ਦਾ ਜਿਹੜਾ ਸਿਹਰਾ ਹੈ ਉਹ ਨਵਜੋਤ ਸਿੰਘ ਸਿੱਧੂ ਦੇ ਉੱਤੇ ਆਣ ਪਿਆ ਹੈ ਚਾਹੇ ਦਲਤਾਂ ਦੇ ਮਸਲੇ ਹੋਣ ਚਾਹੇ ਨੌਜਵਾਨਾਂ ਦੇ ਮਸਲੇ ਹੋਣ ਚਾਹੇ ਬਰਗਾੜੀ ਕਾਂਡ ਦੇ ਜਿਹੜੇ ਨੇ ਦੁੱਧਾ ਦੁੱਧ ਪਾਣੀ ਦਾ ਪਾਣੀ ਕਰਨ ਦੇ ਮਸਲੇ ਹੋਣ ਚਾਹੇ ਹੋਰ ਕੋਈ ਮਸਲੇ ਹੋਣ ਜਿੰਨੇ ਵੀ ਨਾਕਾਮੀਆਂ ਰਹੀਆਂ ਨੇ ਕੈਪਟਨ ਸਰਕਾਰ ਦੀਆਂ ਉਹਦਾ ਜਿਹੜਾ ਹੈਗਾ ਉਹਨਾਂ ਦੀ ਜ਼ਿੰਮੇਵਾਰੀ ਹੁਣ ਨਵਜੋਤ ਸਿੰਘ ਸਿੱਧੂ ਹੋਰਾਂ ਨੂੰ ਚੁੱਕਣੀ ਪੈ ਰਹੀ ਹੈ ਜਿਹੜਾ ਕਿ ਉਹ ਪਿਛਲੇ ਕੁਝ ਦਿਨਾਂ ਤੋਂ ਆਪਾਂ ਨੂੰ ਵੀ ਪਤਾ ਹੈ ਕਿ ਪੂਰੀ ਤਨਦੇਹੀ ਦੇ ਨਾਲ ਪੂਰੀ ਕੋਸ਼ਿਸ਼ ਕਰਕੇ ਉਹਨਾਂ ਨੂੰ ਲੱਗਦਾ ਹੈ ਕਿ ਉਹ ਜਿਹੜੀ ਖੁੱਸੀ ਹੋਈ ਜ਼ਮੀਨ ਹੈ ਕਾਂਗਰਸ ਦੀ ਉਹਨੂੰ ਦੁਬਾਰਾ ਰਿਵਾਈਵ ਕੀਤਾ ਜਾਏ ਉਹਨੂੰ ਦੁਬਾਰਾ ਨਵੇਂ ਸਿਰੇ ਤੋਂ ਜਿਹੜਾ ਹੈਗਾ ਲਿਆਂਦਾ ਜਾਏ ਔਰ ਲੋਕਾਂ ਦੇ ਵਿੱਚ ਜਿਹੜੀ ਕਾਂਗਰਸ ਦੀ ਛਵੀ ਨੂੰ ਬਚਾਉਣ ਦੀ ਕੋਸ਼ਿਸ਼ ਤਾਂ ਹੀ ਹੋ ਸਕਦੀ ਹੈ ਜੇਕਰ ਇਹ ਵੱਡੇ ਵੱਡੇ ਵਾਅਦੇ ਜਿਹੜੇ ਕੈਪਟਨ ਸਾਹਿਬ ਨੇ ਕੀਤੇ ਸੀਗੇ ਉਹਨਾਂ ਨੂੰ ਕਿਵੇਂ ਨਾ ਕਿਵੇਂ ਹੱਲ ਕਰਾਉਣ ਦੀ ਕੋਸ਼ਿਸ਼ ਕੀਤੀ ਜਾਵੇ 18 ਨੁਕਾਤੀ ਪ੍ਰੋਗਰਾਮ ਦੀ ਵੀ ਉਹ ਬਾਰ ਬਾਰ ਗੱਲ ਕਰਦੇ ਆ ਔਰ ਜਿਹੜੇ 5 ਨੁਕਤੇ ਉਹਨਾਂ ਨੇ ਕੈਪਟਨ ਸਾਹਿਬ ਨੂੰ ਦਿੱਤੇ ਸੀਗੇ ਉਹਦੀ ਵੀ ਉਹ ਬਾਰ ਬਾਰ ਗੱਲ ਕਰਦੇ ਆ ਸੋ ਕਹਿਣ ਦਾ ਮਤਲਬ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਵੱਖ ਵੱਖ ਇੰਟਰਵਿਊ ਹੋ ਰਹੀਆਂ ਨੇ ਮੁਲਾਕਾਤਾਂ ਹੋ ਰਹੀਆਂ ਨੇ ਮੀਟਿੰਗਾਂ ਹੋ ਰਹੀਆਂ ਨੇ ਉੱਥੋਂ ਹੀ ਲੱਗਦਾ ਹੈ ਕਿ ਨਵਜੋਤ ਸਿੰਘ ਸਿੱਧੂ ਪੰਜਾਬ ਦੇ ਲੋਕਾਂ ਦੀ ਖਾਸ ਤੌਰ ਤੇ ਪੰਜਾਬ ਦਾ ਜਿਹੜਾ ਦਲਿਤ ਵਰਗ ਹੈ ਕਿਉਂਕਿ ਆਪਾਂ ਨੂੰ ਵੀ ਪਤਾ ਹੈ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਜੇ ਸਭ ਤੋਂ ਜ਼ਿਆਦਾ ਗਿਣਤੀ ਹੈ ਦਲਿਤ ਵਰਗ ਦੀ SC ਔਰ BC ਵਰਗ ਦੀ ਤਾਂ ਉਹ ਪੰਜਾਬ ਦੇ ਵਿੱਚ ਲਗਭਗ 40-35 ਤੋਂ ਲੈ ਕੇ 40% ਲੋਕ ਪੰਜਾਬ ਦੇ ਵਿੱਚ ਵੱਸਦੇ ਨੇ ਔਰ ਉਹਦਾ ਨਤੀਜਾ ਹੈ ਕਿ ਵੋਟ ਬੈਂਕ ਵੱਡਾ ਵੋਟ ਬੈਂਕ ਹੈ ਔਰ ਇਸ ਵੋਟ ਬੈਂਕ ਦੇ ਮੱਦੇਨਜ਼ਰ ਨੂੰ ਰੱਖਦੇ ਹੋਏ ਉਹਨਾਂ ਨੇ ਕੱਲ੍ਹ ਮੀਟਿੰਗਾਂ ਕੀਤੀਆਂ ਨੇ ਵੱਖ ਵੱਖ ਵਿਧਾਇਕਾਂ ਦੇ ਨਾਲ ਔਰ ਮਿਨਿਸਟਰ ਸਾਹਿਬਾਨ ਦੇ ਨਾਲ ਤਾਂ ਉਹਨਾਂ ਨੇ ਇਹੀ ਗੱਲ ਕਹੀ ਹੈ ਇਹਨਾਂ ਮੀਟਿੰਗਾਂ ਦੇ ਵਿੱਚ ਕਿ ਦਲਤਾਂ ਦੇ ਜਿੰਨੇ ਵੀ ਪੈਂਡਿੰਗ ਮਸਲੇ ਨੇ ਉਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਮਿਲ ਕੇ ਬਕਾਇਦਾ ਤੌਰ ਤੇ ਉਹਨਾਂ ਨਾਲ ਮੀਟਿੰਗ ਕੀਤੀ ਜਾਏਗੀ ਔਰ ਉਹਨਾਂ ਨੂੰ ਮਿਲਿਆ ਜਾਏਗਾ ਔਰ ਇਹ ਜਿਹੜੇ ਦਲਿਤ ਦੇ ਮਸਲੇ ਨੇ ਇਹਨਾਂ ਨੂੰ ਹੱਲ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾਏਗੀ ਸੋ ਉਮੀਦ ਕੀਤੀ ਜਾਣੀ ਚਾਹੀਦੀ ਹੈ ਕਿ ਇਸ ਵੇਲੇ ਜਿਹੜੇ ਦਲਿਤਾਂ ਦੇ ਵੱਡੇ ਮਸਲੇ ਨੇ ਚਾਹੇ ਉਹ ਸਕਾਲਰਸ਼ਿਪ ਦਾ ਮਸਲਾ ਹੋਵੇ ਦਲਿਤ ਵਿਦਿਆਰਥੀਆਂ ਦਾ ਚਾਹੇ ਉਹਨਾਂ ਨੂੰ ਰੁਜ਼ਗਾਰ ਦੇਣ ਦਾ ਮਸਲਾ ਹੋਵੇ ਚਾਹੇ ਮਨਰੇਗਾ ਦਾ ਮਸਲਾ ਹੋਵੇ ਚਾਹੇ ਉਹਨਾਂ ਦੀਆਂ ਜਿਹੜੀਆਂ ਤੀਜੇ ਹਿੱਸੇ ਦੀਆਂ ਜ਼ਮੀਨਾਂ ਨੇ ਸ਼ਾਮਲਾਟਾਂ ਦੀਆਂ ਜਿਹੜੀਆਂ ਸੰਵਿਧਾਨ ਨੇ ਉਹਨਾਂ ਨੂੰ ਦਿੱਤੀਆਂ ਨੇ ਉਹਨਾਂ ਨੂੰ ਉਹਨਾਂ ਦੇ ਉਹਨਾਂ ਨੂੰ ਸੌਂਪਣ ਦਾ ਮਸਲਾ ਹੋਵੇ ਕਹਿਣ ਦਾ ਮਤਲਬ ਹੈ ਕਿ ਬਹੁਤ ਇੰਪੋਰਟੈਂਟ ਮਸਲੇ ਜਿਹੜੇ ਨੇ ਦਲਿਤਾਂ ਦੇ ਇਸ ਵੇਲੇ ਪੰਜਾਬ ਦੇ ਵਿੱਚ ਹੈਗੇ ਨੇ ਜੇਕਰ ਉਹ ਉਹਨਾਂ ਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਨਵਜੋਤ ਸਿੰਘ ਸਿੱਧੂ ਦੇ ਰਾਹੀਂ ਔਰ ਆਪਣਾ ਪ੍ਰੈਸ਼ਰ ਬਣਾ ਕੇ ਕੈਪਟਨ ਸਾਹਿਬ ਦੇ ਉੱਤੇ ਤਾਂ ਲਾਜ਼ਮੀ ਤੌਰ ਤੇ ਨਵਜੋਤ ਸਿੰਘ ਸਿੱਧੂ ਦਾ ਜਿਹੜਾ ਕੱਦ ਹੈ ਉਹ ਕਾਂਗਰਸ ਦੇ ਵਿੱਚ ਵੀ ਔਰ ਪੰਜਾਬ ਦੇ ਲੋਕਾਂ ਦੇ ਵਿੱਚ ਵੀ ਔਰ ਵਿਸ਼ੇਸ਼ ਤੌਰ ਤੇ ਜਿਹੜਾ ਦਲਿਤ ਵਰਗ ਹੈ ਪੰਜਾਬ ਦਾ ਉਹਨਾਂ ਦੇ ਵਿੱਚ ਜਿਹੜਾ ਹੈਗਾ ਉਹ ਕੱਦ ਹੋਰ ਉੱਚਾ ਹੋਵੇਗਾ ਔਰ ਉਮੀਦ ਇਹੀ ਆਪਾਂ ਨੂੰ ਕਰਨੀ ਬਣਦੀ ਆ ਆਉਣ ਵਾਲੇ ਕਿਉਂਕਿ 6 ਮਹੀਨੇ ਹਜੇ ਪਏ ਨੇ ਚੋਣਾਂ ਨੂੰ ਤਾਂ 6 ਮਹੀਨਿਆਂ ਦੇ ਵਿੱਚ ਜਿੰਨੀ ਮਿਹਨਤ ਨਵਜੋਤ ਸਿੰਘ ਸਿੱਧੂ ਕਰਨਗੇ ਤਾਂ ਉਨਾ ਹੀ ਉਹਨਾਂ ਦਾ ਕੱਦ ਜਿਹੜਾ ਹੈਗਾ ਉੱਚਾ ਜਾਏਗਾ ਔਰ 4.5 ਸਾਲ ਦੇ ਵਿੱਚ ਜਿਸ ਕਿਸਮ ਦਾ ਗ੍ਰਾਫ ਡਾਊਨ ਆਇਆ ਪਿਛਲੇ ਦਿਨਾਂ ਦੇ ਵਿੱਚ ਉਸ ਗ੍ਰਾਫ ਨੂੰ ਉੱਚਾ ਚੁੱਕਣ ਦੀ ਕੋਸ਼ਿਸ਼ ਜਿਹੜੀ ਨਵਜੋਤ ਸਿੰਘ ਸਿੱਧੂ ਕਰ ਰਹੇ ਨੇ ਤਾਂ ਉਹ ਤਾਂ ਹੀ ਉੱਚਾ ਹੋਏਗਾ ਜੇਕਰ ਉਹਨਾਂ ਦੀ ਮਿਹਨਤ ਸਾਹਮਣੇ ਆਏਗੀ ਮਿਹਨਤ ਦੇ ਨਾਲ ਹੀ ਆਪਾਂ ਨੂੰ ਪਤਾ ਹੈ ਕਿ ਹਰਕਤ ਦੇ ਵਿੱਚ ਹੀ ਬਰਕਤ ਹੈ ਸੋ ਉਹਨਾਂ ਦੀ ਹਰਕਤ ਇਸ ਵੇਲੇ ਹੋ ਰਹੀ ਹੈ ਔਰ ਦੂਜੇ ਪਾਸੇ ਕੈਪਟਨ ਸਾਹਿਬ ਦੀ ਹਰਕਤ ਆਪਾਂ ਨੂੰ ਕੋਈ ਦਿਖਾਈ ਨਹੀਂ ਦੇ ਰਹੀ ਸੋ ਹਰਕਤ ਨਾਲ ਹੀ ਜਿਹੜੀ ਹੈਗੀ ਹੈ ਅਗਲੀਆਂ ਚੋਣਾਂ ਦੇ ਵਿੱਚ ਜਾਇਆ ਜਾ ਸਕਦਾ ਹੈ
ਸੋ ਉਹ ਕੋਸ਼ਿਸ਼ ਕਰ ਰਹੇ ਨੇ ਇਹਦੇ ਲਈ ਉਹਨਾਂ ਨੂੰ ਮਤਲਬ ਬਹੁਤ ਚੰਗੀ ਗੱਲ ਹੈ ਇਹ ਇਹ ਪਾਰਟੀ ਲਈ ਵੀ ਕਾਂਗਰਸ ਲਈ ਵੀ ਚੰਗੀ ਗੱਲ ਹੈ ਔਰ ਪੰਜਾਬ ਦੇ ਦਲਿਤ ਭਰਾਵਾਂ ਦੇ ਲਈ ਵੀ ਚੰਗੀ ਗੱਲ ਹੈ ਜੀ ਸੁਖਵਿੰਦਰ ਰੁੱਖ ਸਾਹਿਬ ਤੁਸੀਂ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਜਿਹੜੇ ਤੁਹਾਡਾ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਸ਼ੁਕਰੀਆ ਧੰਨਵਾਦ ਤਾਂ ਇਹ ਸਨ ਡਾਕਟਰ ਭੀਮਿੰਦਰ ਸਿੰਘ ਜੀ ਜਿਨ੍ਹਾਂ ਦੇ ਵੱਲੋਂ ਇਸ ਅਹਿਮ ਮਸਲੇ ਦੇ ਉੱਪਰ ਸਾਡੇ ਨਾਲ ਗੱਲਬਾਤ ਕੀਤੀ ਗਈ ਹੈ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਗਏ ਨੇ ਉਮੀਦ ਕਰਦੇ ਹਾਂ ਕਿ ਡਾਕਟਰ ਸਾਹਿਬ ਉਹਨਾਂ ਦੇ ਕੀਮਤੀ ਵਿਚਾਰ ਤੁਹਾਨੂੰ ਜ਼ਰੂਰ ਪਸੰਦ ਆਏ ਹੋਣਗੇ ਦੁਬਾਰਾ ਫਿਰ ਮਿਲਾਂਗੇ ਇਸ ਪ੍ਰੋਗਰਾਮ ਦੇ ਵਿੱਚ ਤਦ ਤੱਕ ਦਿਓ ਇਜਾਜ਼ਤ ਧੰਨਵਾਦ